ਹਫ਼ਤਾਵਾਰੀ ਦੇਸ਼ ਪ੍ਰਦੇਸ਼ ਟੀਵੀ ਪ੍ਰੋਗਰਾਮ ਦੇ ਸਾਰੇ ਹੀ ਦਰਸ਼ਕਾਂ ਨੂੰ ਬਲਜਿੰਦਰ ਸਿੰਘ ਅਟਵਾਲ ਵੱਲੋਂ ਸਤਿ ਸ੍ਰੀ ਅਕਾਲ। ਆਪ ਸਾਰਿਆਂ ਦਾ ਹੀ ਪ੍ਰੋਗਰਾਮ ਦੇਸ਼ ਪ੍ਰਦੇਸ਼ ਦੇ ਵਿੱਚ ਨਿੱਘਾ ਤੇ ਹਾਰਦਿਕ ਸਵਾਗਤ ਹੈ। ਅੱਜ ਦੇ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਨਾਲ ਸੰਬੰਧਿਤ ਕੁਝ ਯਾਦਗਾਰੀ ਪੇਸ਼ਕਸ਼ਾਂ ਜਿਹੜੀਆਂ ਹਨ ਉਹ ਸ਼ਾਮਲ ਕੀਤੀਆਂ ਜਾਣਗੀਆਂ। ਪੰਜਾਬ ਦੇ ਕਾਲੇ ਦੌਰ ਨੂੰ ਵੀ ਯਾਦ ਕੀਤਾ ਜਾਵੇਗਾ। ਖਾਸ ਤੌਰ ਤੇ 84 ਦਾ ਜਿਹੜਾ ਦੌਰ ਸੀ ਉਸ ਤੇ ਬਣੀ ਵਿਸ਼ੇਸ਼ ਫਿਲਮ ਹਿੰਦੀ ਫਿਲਮ ਸੀ ਮਾਚਿਸ। ਉਸ ਦੇ ਪ੍ਰੋਡਿਊਸਰ ਆਰ ਪੰਡਿਤ ਜੀ ਦੇ ਨਾਲ ਇੱਕ ਵਿਸ਼ੇਸ਼ ਗੱਲਬਾਤ ਹੋਵੇਗੀ। ਇਸ ਤੋਂ ਇਲਾਵਾ ਨੰਦ ਨੂਰਪੁਰੀ ਜੀ ਦਾ ਵੀ ਜ਼ਿਕਰ ਹੋਵੇਗਾ ਔਰ ਇਸ ਦੇ ਇਲਾਵਾ ਜਿਹੜੇ ਅਗਲੇ ਹਫ਼ਤਿਆਂ ਦੇ ਪ੍ਰੋਗਰਾਮ ਹਨ, ਅਗਲੇ ਹਫ਼ਤੇ ਦਾ ਪ੍ਰੋਗਰਾਮ ਸ਼ਹੀਦੀ ਪੁਰਬ ਚੱਲ ਰਹੇ ਹਨ, ਸ਼ਹੀਦੀ ਦਿਹਾੜੇ ਆ ਰਹੇ ਹਨ। ਸੋ ਇੱਕ ਵਿਸ਼ੇਸ਼ ਪ੍ਰੋਗਰਾਮ ਦਸਮ ਪਿਤਾ ਦੇ ਪਰਿਵਾਰ ਦੇ ਸ਼ਹੀਦੀਆਂ ਦੇ ਨਾਲ ਸੰਬੰਧਿਤ ਜਿਹੜਾ ਸਮਰਪਿਤ ਪ੍ਰੋਗਰਾਮ ਜਿਹੜਾ ਅਗਲੇ ਹਫ਼ਤੇ ਦਾ ਹੋਵੇਗਾ ਤੇ ਉਸ ਤੋਂ ਅਗਲੇ ਹਫ਼ਤੇ ਦਾ ਫਿਰ ਨਵੇਂ ਸਾਲ ਤੇ ਇੱਕ ਵਿਸ਼ੇਸ਼ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਆਓ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਵੀ ਇੱਕ ਯਾਦਗਾਰੀ ਗੀਤਾਂ ਦੇ ਵਿੱਚੋਂ ਪੁਰਾਣੇ ਆਲਮ ਲੋਹਾਰ ਜੀ ਦਾ ਇਹ ਮਸ਼ਹੂਰ ਗੀਤ ਹੈ, ਪਰ ਪੇਸ਼ ਕਰ ਰਹੇ ਹਨ ਰਣਜੀਤ ਬਾਵਾ। Thank you.
जिंदगी दा भावें इत्थे ही मर जाइए ना छड्ड बाविया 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 छड्ड बाविया कहूना ना मिठिया यार बने जे जोड़ी मोहन दा खुदा जोड़ी ਆਲਮ ਲੋਹਾਰ ਜੀ ਦੇ ਪੁਰਾਣੇ ਸੁਪਰ ਡੁਪਰ ਹਿੱਟ ਗੀਤਾਂ ਦੇ ਵਿੱਚੋਂ ਇਹ ਗੀਤ ਦੀ ਯਾਦ ਤਾਜ਼ਾ ਕਰਵਾ ਰਹੇ ਸਨ ਰਣਜੀਤ ਬਾਵਾ। ਪੰਜਾਬ ਦੀ ਜਦੋਂ ਗੱਲ ਕਰਦੇ ਹਾਂ, ਯਾਦਾਂ ਦੀ ਗੱਲ ਕਰਦੇ ਹਾਂ, ਪੰਜਾਬ ਦਾ ਇਤਿਹਾਸ ਜਦੋਂ ਫਰੋਲਦੇ ਹਾਂ ਤਾਂ ਪੰਜਾਬ ਨੇ ਸਮੇਂ-ਸਮੇਂ ਤੇ ਬੜੇ ਵੱਡੇ ਸੰਤਾਪ ਹੰਢਾਏ ਹਨ। ਇਹ ਹਮੇਸ਼ਾ ਹੀ ਦੁਸ਼ਮਣਾਂ ਦੀ ਨਿਗਾਹ ਦੇ ਵਿੱਚ ਰੜਕਦਾ ਰਿਹਾ ਹੈ, ਜਿਸ ਦੇ ਵਿੱਚ ਸਾਡੇ ਨੇਤਾ ਵੀ ਹਨ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਕਿਉਂ ਰੜਕਦਾ ਹੈ ਇਹ ਤਾਂ ਪਤਾ ਨਹੀਂ। ਇਹਨਾਂ ਦਾ ਸਾਹਮਣਾ ਪੰਜਾਬ ਨੂੰ ਸਮੇਂ-ਸਮੇਂ ਤੇ ਕਰਨਾ ਪਿਆ, ਜਿਨ੍ਹਾਂ ਦੇ ਵਿੱਚੋਂ 47 ਦਾ ਦੁਖਾਂਤ ਬਹੁਤ ਵੱਡਾ ਹੈ ਜੇ ਆਪਾਂ ਰੀਸੈਂਟ ਕਹਿੰਦੇ ਆ ਪਿਛਲੀ ਸਦੀ ਦੇ, ਔਰ ਫਿਰ 84 ਦਾ ਦੁਖਾਂਤ ਤਾਂ ਸਾਡੀ ਪੀੜ੍ਹੀ ਨੇ ਵੀ ਵੇਖਿਆ ਹੈ। 47 ਦਾ ਸੰਤਾਪ ਸਾਡੇ ਪੇਰੈਂਟਸ ਨੇ, ਮਾਂ-ਬਾਪ ਨੇ, ਬਾਬੇ ਦਾਦੀਆਂ ਨੇ ਵੇਖਿਆ ਹੈ। ਤੇ ਜਿਹੜਾ 84 ਦਾ ਦੁਖਾਂਤ ਹੈ ਇਸ ਦੇ ਉੱਤੇ ਫਿਲਮਾਂ ਵੀ ਬਣੀਆਂ, 47 ਤੇ ਵੀ ਫਿਲਮਾਂ ਬਣੀਆਂ ਔਰ ਪਸੰਦ ਵੀ ਕੀਤੀਆਂ ਗਈਆਂ। ਉਹਨਾਂ ਦੇ ਵਿੱਚੋਂ ਕਈ ਜਿਹੜੀਆਂ ਸੱਚਾਈ ਦੇ ਬਿਲਕੁਲ ਨਜ਼ਦੀਕ ਸਨ। 84 ਦੇ ਉੱਤੇ ਜਿਹੜਾ ਉਹ ਦਹਾਕਾ ਸੀ, ਉਸ ਸਮੇਂ ਤੇ ਜੇ ਕੋਈ ਫਿਲਮ ਬਣੀ ਤਾਂ ਉਹ ਪਹਿਲੀ ਫਿਲਮ ਸੀ ਹਿੰਦੀ ਦੀ ਫਿਲਮ ਮਾਚਿਸ, ਔਰ ਆਰ.ਬੀ. ਪੰਡਿਤ ਹੋਣਾ ਨੇ ਇਸ ਨੂੰ ਪ੍ਰੋਡਿਊਸ ਕੀਤਾ ਤੇ ਇਸ ਦੇ ਰਾਈਟਰ ਅਤੇ ਨਿਰਦੇਸ਼ਕ ਸਨ ਗੁਲਜ਼ਾਰ ਸਾਹਿਬ। ਜਦੋਂ ਇਹ ਫਿਲਮ ਰਿਲੀਜ਼ ਹੋਈ ਤਾਂ ਇਹਨੂੰ ਬਹੁਤ ਭਰਮਾ ਹੁੰਗਾਰਾ ਮਿਲਿਆ। ਉਹਨਾਂ ਦਿਨਾਂ ਦੇ ਵਿੱਚ ਆਰ.ਬੀ. ਪੰਡਿਤ ਜੀ ਕੈਨੇਡਾ ਦੇ ਦੌਰੇ ਤੇ ਆਏ ਔਰ ਉਹ ਦੇਸ਼ ਪ੍ਰਦੇਸ਼ ਟੀਵੀ ਦੇ ਸਟੂਡੀਓ ਦੇ ਵਿੱਚ ਵੀ ਆਏ। ਉਹਨਾਂ ਦੇ ਨਾਲ ਵਿਸ਼ੇਸ਼ ਮੁਲਾਕਾਤ ਭੁਪਿੰਦਰ ਧਾਲੀਵਾਲ ਹੋਣਾ ਨੇ ਕੀਤੀ ਸੀ। ਸ਼ਾਮਲ ਕਰਦੇ ਹਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ। चढ़ जा पीछे। सत श्री अकाल जी। आ बैजा सनातन। वाहेगुरु जी का खालसा, वाहेगुरु जी की फतेह। सन 1947 ਵਿੱਚ ਪੰਜਾਬ ਨੇ ਇੱਕ ਭਾਰੀ ਸੰਤਾਪ ਹੰਢਾਇਆ। ਇਨਸਾਨੀਅਤ ਚੀਖੀ ਚਲਾਈ। ਧਰਮਾਂ ਦੇ ਅਜੇ ਜ਼ਖਮਾਂ ਤੇ ਖਰੀਨ ਨਹੀਂ ਸੀ ਆਇਆ। ਇਤਿਹਾਸ ਦੇ ਪੰਨਿਆਂ 'ਚੋਂ ਅਜੇ ਵੀ ਖੂਨ ਸਹਿਮਦਾ ਸੀ ਕਿ ਸਨ 1984 ਵਿੱਚ ਪੰਜਾਬ ਉਸ ਤੋਂ ਵੀ ਕਿਤੇ ਭੈੜੀ ਦੁਰਦਸ਼ਾ ਵਿੱਚ ਹੋਰ ਗੁਜ਼ਰਿਆ। ਇਸ ਵਾਰ ਪੰਜਾਬੀਆਂ ਨੇ ਸਿਰਫ ਇਹ ਸੰਤਾਪ ਪੰਜਾਬ ਵਿੱਚ ਹੀ ਨਹੀਂ ਹੰਢਾਇਆ, ਬਲਕਿ ਹਿੰਦੁਸਤਾਨ ਦੀ ਰਾਜਧਾਨੀ ਦਿੱਲੀ ਨੇ ਵੀ ਬੇਇਨਸਾਫੀ ਵਿੱਚ ਆਪਣਾ ਮੂੰਹ ਕਾਲਾ ਕੀਤਾ। ਅਸੀਂ 7 ਸਮੁੰਦਰਾਂ ਪਾਰ ਬੈਠੇ ਇਹ ਖਬਰਾਂ ਪੜ੍ਹਦੇ ਰਹੇ, ਸੁਣਦੇ ਰਹੇ ਅਤੇ ਹਾਲਾਤਾਂ ਬਾਰੇ ਧੁੰਦਲੀਆਂ ਤਸਵੀਰਾਂ ਬਣਾਉਂਦੇ ਰਹੇ। ਹੁਣ ਇੱਕ ਫਿਲਮ ਬਣੀ ਹੈ ਮਾਚਿਸ, ਜਿਸ ਵਿੱਚ ਉਹਨਾਂ ਹਾਲਾਤਾਂ ਦੇ ਬਾਰੇ ਬਹੁਤ ਹੀ ਖੂਬਸੂਰਤੀ ਦੇ ਨਾਲ ਚਾਨਣਾ ਪਾਇਆ ਗਿਆ ਹੈ। ਅਤੇ ਮੇਰਾ ਖਿਆਲ ਸਿਰਫ ਪੰਜਾਬੀਆਂ ਦੇ ਲਈ ਹੀ ਉਹ ਫਿਲਮ ਦੇਖਣੀ ਜ਼ਰੂਰੀ ਨਹੀਂ, ਹਰ ਉਸ ਇਨਸਾਨ ਦੇ ਲਈ ਇਹ ਫਿਲਮ ਦੇਖਣੀ ਜ਼ਰੂਰੀ ਹੈ ਜਿਸ ਦੇ ਅੰਦਰ ਇੱਕ ਦਿਲ ਧੜਕਦਾ ਹੈ, ਜੋ ਇਨਸਾਨੀਅਤ ਕੀ ਚੀਜ਼ ਹੈ ਉਸ ਨੂੰ ਜਾਣਨੀ ਚਾਹੁੰਦਾ ਹੈ, ਧਰਮ ਕੀ ਨੇ, ਇਨਸਾਫ ਕੀ ਹੈ। ਅੱਜ ਅਸੀਂ ਖੁਸ਼ਕਿਸਮਤ ਹਾਂ ਕਿ ਉਸ ਫਿਲਮ ਦੇ ਪ੍ਰੋਡਿਊਸਰ ਸ਼੍ਰੀ ਆਰ.ਬੀ. ਪੰਡਿਤ ਜੀ ਇੱਥੇ ਆਏ ਹੋਏ ਨੇ ਤੇ ਉਹਨਾਂ ਦੇ ਨਾਲ ਕੁਝ ਸਵਾਲ ਜਵਾਬ ਅਸੀਂ ਤੁਹਾਡੇ ਲਈ ਸਾਂਝੇ ਕਰਨੇ ਚਾਹਾਂਗੇ। ਪੰਡਿਤ ਜੀ, I welcome you to the studio, and at the same time I like to congratulate you for taking such a bold step and making this film Marches. Thank you very much for inviting me on to this program. I don't speak Punjabi, but I understand a little bit of Punjabi, and I want to thank you for the sentiments that you have expressed just now. Well, it's our pleasure that you have taken a bold step. Pandit ji, you are not only a producer, but I gathered the information that you are an excellent writer and you got great sensitivity to express your feelings. You were badly hurt by the situation, whatever has happened in '84, and you wrote a lot in different papers. And I think you could not get those articles published if you were not the editor. Could you get them published otherwise?
I think that it may have been at that particular time little bit difficult, but there were a lot of journalists writing on the Punjab quite freely, not in the Punjab itself, but in Delhi and Bombay. After all, Bombay is little bit removed from the Punjab, and one could during those days write. But it is true that the fact that I was the editor of imprint helped. And you wrote quite a few letters to the government of India and also to the Prime Minister, and you did receive the answers. Were you satisfied with their response or not? Well, I was a critic of what was happening in the Punjab, and I had a particular viewpoint. The government had a particular viewpoint. We did not see eye to eye. And of course, I was not happy with what the government said. The government said more or less of a political divide between critics like me and them, So in other sense, you were not satisfied? No, I don't think so. That was the reason you made the film, or you had it in your mind before? No. It was after that, but really speaking, I began to think about making a film when I met Gulzar. I had known of Gulzar, but we had physically never met. So about 4 years ago, he came to visit me with Mr. Vishal Bhardwaj, the gentleman who has given music to this picture. He used to work for me, this Vishal Bhardwaj. And we started talking about the Punjab, and then he had read the articles that I had written. Then I gathered that his feelings on the Punjab were similar to mine. So it was a joint venture in a way? Correct. Then it was a joint venture, very much a joint venture. How did the Indian government response after the film was out? Well, first, when the film was ready, we of course have to, in India, go to the censor board, the board of certification. And they saw the film. Then they talked to Mr. Gulzar and me. And they decided that we should effect a couple of cuts. And we said that we don't think that it was necessary. Then they said they will give the film only a certificate. So A is for adults, in India. And normally A certificate is given if there are explicit sex scenes or great deal of violence. Now this picture had neither. So it was a decision that we did not really approve of. But it was after the film was released that we had many problems. Because then the government started talking of a ban. Then the Congress party has officially asked for a ban. Some members of parliament asked for a ban on the movie. But I must say, to the credit of the Indian government, as well as the state governments, that they said there is no need to ban the film. And the film is now running into the 14th week in some 50 odd cinema houses. How did the government of Punjab react? Was it the same as... In Punjab, the government has asked for a ban, but that is the Congress government. Yeah, the same, just like center. Yeah, just recently, in fact, as late as just 10 days ago, they asked for a ban again. And the government consulted the election commissioner, and the election commissioner sent out a circular to 117 deputy commissioners. And the people in Punjab... they are queuing up for, And even outside in Delhi, Bombay? Yes, all the places, wherever the picture has been released. So except possibly in Madras, it wasn't a big success there. So the pain, the way you have brought it out, are these the Punjabis who are feeling the pain, or even the people? Oh, the rest of. In fact, I would say that out of the nearly 15 million people who have seen the picture so far in India, in cinema houses, about 90% are non-Punjabis and non-Sikhs. Okay, Mr. Pandit, when you made the film, what came to your mind, just taking as a purpose? Was it just sharing the pain which you felt and Gulzar felt, or educating the public, or making the world aware of the situation, whatever has happened in Punjab? I think elements of all three. It was very important to tell the people of India actually what led some of the younger members of the younger generation astray. Because just to brand them as terrorists, and paint them blue and black, I don't think it's a very fair thing to do. Secondly, the role that the state played. The state, through the agencies like the police, like the other law enforcement agencies, paramilitary forces,
I don't think their role was something very complimentary to a state like India. Then the third issue was also, of course, the political parties and people in the Punjab, perhaps even in the Akali Dal, you know. There were, I think, a lot of problems. But the suffering of the ordinary people, the people we feature in this film are ordinary people. Kirpal belonged to a village. I mean, they were a happy-go-lucky family. And but for this business about the police hunting for a Jimmy, who is alleged to have committed murder in Delhi. Yeah. It's beautifully done. I got great respect for Gulzar. As a matter of fact, I'm his fan, and I think he's a living legend. And we do need few other peoples of that caliber, which I think is not easy. But you know, to come up a little bit to his qualities, and Bombay will be a better place for the films. And the way he has brought up the pain. Without showing the violence, without showing any violence, it's remarkable. That's remarkable. So, in fact, this was at the back of our mind also, that what are you going to show? Are you going to show a lot of violence and gore and scratch all the old wounds? No. So there is a subtle way of talking about the violence. For example, if somebody commits suicide because he could not suffer any more the physical violence that was inflicted on him. I mean, that is the highest degree of personal sacrifice and the end of tolerance. That is it. So when the movie opens with that, it makes a very clear statement. Beautiful, yeah. Then when this Randhawa is badly beaten up and brought home, and where Tabu talks about to her brother, you know, and asks him how he has been, you know, that was hit. Whether he was hit with lathis or with hands or with legs or things like this, you know. It brings out subtly. The viewer will get a comprehensive idea of the violence committed on this person. But we did not want to physically show it, you know. I think it's only Gulzar who could do it so well. And beautifully directed piece. Very sensitive. Yeah, and the way it's done, and I think according to my judgment, it is supposed to be nominated for quite a few awards. दो आए थे ना तुम्हारे घर, एक खुराना था, दूसरा वो ओरा. अब क्या करेगा? जीता तो है नहीं. जाकर जख्म चाटेगा अपने यार के, या नामर्दों की तरह गुजरेगा पुलिस वालों की टांगों से, ठुड्डे खाएगा उनके. और क्या? हमारे पास क्यों आया है? Has there been any nomination? Yes, there are a dozen or more, 13 nominations presently for the Screen Award. Deserves. And we believe that, I just heard yesterday that we are nominated for several Filmfare nominations also in categories like Best Picture, Best Director, Best Photography, you know. Best art also. That's excellent, Okay, towards the last, because we can talk about this film for hours and hours, but there's a time limitation. Yes, thank you. And whatever you had in your mind or expectations that it would be to this level, are you being satisfied by the achievement of the film? I think even beyond our expectations, the public response to a sensitive film like this has been really wonderful. And we knew that people would like it, but not to the extent that it has been accepted by the Indian public. And it has moved people. They write to us, many people telephone, but they go and queue outside the cinema houses to see it, and that is an indication of their acceptance of the way the film has treated this subject of what happened in the Punjab. भाई जिनके हार्ड मांस पर उगा हूं मैं, जिनके शरीर का हिस्सा हूं मैं, अगर वो मुझे काट कर फेंक देंगे, उनका शरीर नहीं कटेगा क्या? The song Chapa Chapa is #1 on the super hit Muqabla in India, and the Chhod Aaye Hum is #2, and the song Pani Pani Re is #2 on Philip's top 10. That's quite unusual, I think. As a matter of fact, I saw the film twice, and I think there are anybody who goes and sees this film, lots of questions, whatever
they could come up with in their mind about the situation in 84, those will be removed. मेरा बाप, मेरा दादा, मेरा परदादा, सबकी शादियां गुरुद्वारे में हुई थी। मेरा बड़ा भाई, पहला बेटा घर का, सरदार था। तो फिर मैं कौन हूं? कहाँ है वो सब घर वाले? आधे 47 ने खा लिए थे, आधे 84 खा गया। And I think it's an excellent piece of history, and as well as art, and another remarkable stone by you and Gulzar. It's really Gulzar, you know. I'm glad you know Gulzar and you talk of Gulzar because he finally was the director, then he wrote the script. He has written the lyrics. And without you, I think he couldn't do it alone. Well, and it's I congratulate you, both of you, and wish you the best of success Thank in every you very respect. Okay, thank you once again for coming to the studio. Thank you very Thank you. जैसे मैं लकीर के उस तरफ निकल चुका हूं, मैं अब नहीं लौट सकता, नहीं लौट सकूंगा। ਪੰਜਾਬ ਤੇ ਹਮੇਸ਼ਾ ਹੀ ਹਨੇਰੀਆਂ ਝੱਖੜ ਝੁਲਦੇ ਰਹੇ ਹਨ। ਪੰਜਾਬ ਜਿਹੜੀ ਕਿ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ, ਪਿਆਰ ਕਰਨ ਵਾਲੇ ਲੋਕਾਂ ਦੀ ਧਰਤੀ ਹੈ, ਹਸਮੁਖ ਲੋਕਾਂ ਦੀ ਧਰਤੀ ਹੈ, ਮਿਹਨਤਕਸ਼ ਲੋਕਾਂ ਦੀ ਧਰਤੀ ਹੈ, ਸੂਰਵੀਰਾਂ ਦੀ, ਯੋਧਿਆਂ ਦੀ ਧਰਤੀ ਹੈ। ਪਰ ਇਹ ਜਿੱਥੇ ਆਪਣੇ ਆਪ ਦੇ ਵਾਸਤੇ ਕੰਮ ਕਰਦਾ ਹੈ, ਉੱਥੇ ਦੂਸਰਿਆਂ ਦੀ ਭਲਾਈ ਦੇ ਵਾਸਤੇ ਵੀ ਹਮੇਸ਼ਾ ਇਹਨਾਂ ਲੋਕਾਂ ਦੀ ਸੋਚ ਰਹੀ ਹੈ। ਫਿਰ ਵੀ ਦੋਖੀਆਂ ਦੇ ਪਤਾ ਨਹੀਂ ਦਿਮਾਗ ਦੇ ਵਿੱਚ ਇਹ ਕਿਉਂ ਨਜ਼ਰ ਦੇ ਵਿੱਚ ਜਿਹੜਾ ਆ ਰੜਕਦੇ ਰਹੇ ਹਨ, ਤੇ ਇਹਨਾਂ ਨੂੰ ਖਤਮ ਕਰਨ ਦੇ ਵਾਸਤੇ, ਪੰਜਾਬ ਨੂੰ ਉਜਾੜਨ ਦੇ ਵਾਸਤੇ ਉਹਨਾਂ ਨੇ ਆਪਣਾ ਅੱਡੀ ਚੋਟੀ ਦਾ ਜ਼ੋਰ ਜਿਹੜਾ ਹੈ ਸਮੇਂ-ਸਮੇਂ 'ਤੇ ਲਾਇਆ। ਪਰ ਜਿੱਦਾਂ ਕਹਿੰਦੇ ਹੁੰਦੇ ਆ, ਕੁਦਰਤ ਬੇਅੰਤ ਹੈ। ਕੁਦਰਤ ਨੇ ਵੀ ਇਹਨਾਂ ਲੋਕਾਂ ਨੂੰ, ਪੰਜਾਬ ਨੂੰ ਹਿੰਮਤ ਦਿੱਤੀ ਹੋਈ ਹੈ, ਡਿੱਗ ਡਿੱਗ ਕੇ ਔਰ ਉੱਜੜ ਕੇ ਵੀ ਕਹਿ ਸਕਦੇ ਹਾਂ ਕਿ ਮੁੜ ਕੇ ਪਹਿਲਾਂ ਨਾਲੋਂ ਵੀ ਤਾਕਤ ਦੇ ਨਾਲ ਉੱਠ ਕੇ ਮੁਕਾਬਲਾ ਕੀਤਾ ਹੈ। ਤੇ ਜਿਹੜੇ ਇਸ ਨੂੰ ਉਜਾੜਨ ਵਾਲੇ ਸਨ, ਉਹਨਾਂ ਦਾ ਕੀ ਹਸ਼ਰ ਹੋਇਆ ਹੈ, ਇਸ ਦਾ ਵੀ ਇਤਿਹਾਸ ਗਵਾਹ ਹੈ। ਪੇਸ਼ ਕਰਦੇ ਹਾਂ ਪ੍ਰੋਗਰਾਮ ਦੇ ਵਿੱਚ ਇਹ ਅਗਲਾ ਗੀਤ। ਅਕਾਲ ਤਖਤ ਨੂੰ ਢਾਉਂਦੇ ਮਿਟ ਗਏ ਤਖਤ ਗਈ, ਅਕਾਲ ਤਖਤ ਤਾਂ ਪੀਤੇ ਉੱਤੇ ਹੱਸਦਾ ਏ, ਅਬਦਾਲੀ ਮੱਸੇ ਰੰਗਣ ਵਰਗੇ ਦਫਨ ਹੋਏ, ਹੈ ਮੰਦਰ ਤਾਂ ਪਹਿਲਾਂ ਨਾਲੋਂ ਜੱਜਦਾ ਏ, ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ ਏ। ਗੱਲ ਪੰਜਾਬ ਤੋਂ ਕਰੂੰਗਾ ਕਿਉਂਕਿ ਪੰਜਾਬ ਨੂੰ ਉਜਾੜਨ ਲਈ ਜਿਨ੍ਹਾਂ ਨੇ ਉਜਾੜਨਾ ਸੀ ਪੂਰਾ ਜ਼ੋਰ ਲਾ ਲਿਆ। 1947 ਚ ਹਿੰਦੁਸਤਾਨ ਦੀ ਵੰਡ ਹੋਈ ਤਾਂ ਪੰਜਾਬ ਵੰਡਿਆ ਗਿਆ, ਉਹਦੇ ਵਿੱਚੋਂ ਇੱਕ ਸੂਬਾ ਕੱਟਿਆ ਗਿਆ ਹਿਮਾਚਲ ਪ੍ਰਦੇਸ਼ ਤੇ ਦੂਜਾ ਕੱਟਿਆ ਗਿਆ ਹਰਿਆਣਾ। ਕੁਝ ਹਿੱਸਾ ਜਿੱਥੇ ਅਸੀਂ ਪ੍ਰੋਗਰਾਮ ਲਾਉਂਦੇ ਹਾਂ, ਰਾਜਸਥਾਨ ਦਾ ਏਰੀਆ, ਗੰਗਾਨਗਰ ਸਾਰਾ ਪੰਜਾਬੀਆਂ ਦਾ ਏਰੀਆ। ਪਰ ਗੁਰੂਆਂ ਪੀਰਾਂ ਦੀ ਰਹਿਮਤ ਇਹ ਰਹੀ ਕਿ ਇਹੋ ਜਿਹੇ ਪੰਜਾਬ ਉਜਾੜਨ ਵਾਲਿਆਂ ਨੇ ਆਪਣਾ ਜ਼ੋਰ ਪੂਰਾ ਲਾ ਕੇ ਰੱਖਿਆ, ਪਰ ਆ ਸਾਰਾ ਪੰਜਾਬ ਸਾਡਾ ਵਸ ਗਿਆ। ਕੈਨੇਡਾ ਦੇ ਵਿੱਚ ਸਾਡਾ ਪੰਜਾਬ, ਅਮਰੀਕਾ ਦੇ ਵਿੱਚ ਸਾਡਾ ਪੰਜਾਬ। ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਅੱਜ ਵੀ ਵਸਦਾ ਹੈ। ਤੇ ਜਿਨ੍ਹਾਂ ਨੇ ਪੰਜਾਬ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਨਾਮੋ ਨਿਸ਼ਾਨ ਇਤਿਹਾਸ ਦੇ ਪੰਨਿਆਂ ਤੇ ਨਹੀਂ ਰਿਹਾ। ਸੋ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਕਿ ਸਾਡੇ ਪੰਜਾਬ ਨੂੰ ਏਦਾਂ ਹੀ ਚੜ੍ਹਦੀ ਕਲਾ ਬਖਸ਼ੇ, ਪੰਜਾਬੀਆਂ ਨੂੰ ਚੜ੍ਹਦੀ ਕਲਾ ਬਖਸ਼ੇ। ਗੀਤ ਪੰਜਾਬ ਉਜਾੜਨ ਵਾਲੇ ਖੁਦ ਹੀ ਉੱਜੜ ਗਏ, ਪੰਜਾਬ ਗੁਰਾਂ ਦੀ ਕਿਰਪਾ ਦੇ ਨਾਲ ਵਸਦਾ। ਅਸੀਂ ਲੋਕ ਹਾਂ ਪੰਜਾਬ ਦੇ ਬੜ ਬੋਲੇ, ਮੂੰਹ ਆਈ ਗੱਲ ਹਾਂ ਬੋਲ ਦਿੰਦੇ, ਵਿਪਤਾ ਮਾਰੇ ਬੰਦੇ ਨੂੰ ਜੇ ਲੋੜ ਪੈ ਜੇ, ਉਹ ਅਸੀਂ ਖਜ਼ਾਨੇ ਤਜੋਰੀਆਂ ਖੋਲ ਦਿੰਦੇ। ਹੋ ਜੇਕਰ ਇੱਜ਼ਤ ਸਾਡੀ ਨੂੰ ਕੋਈ ਹੱਥ ਪਾਵੇ, ਉਹਨੂੰ ਸਦਾ ਲਈ ਮਿੱਟੀ ਵਿੱਚ ਰੋਲ ਦਿੰਦੇ। ਪ੍ਰਗਟ ਲੋੜ ਜੇ ਪੈ ਜੇ ਕੌਮ ਤਾਈ, ਹੋ ਜਿੰਦ ਹੱਸ ਕੇ ਫਾਂਸੀ ਤੇ ਤੋਲ ਦਿੰਦੇ, ਜਿੰਦ ਹੱਸ ਕੇ ਫਾਂਸੀ ਤੇ ਤੋਲ ਦਿੰਦੇ।
ਅੱਜ ਦੇ ਪ੍ਰੋਗਰਾਮ ਦੇ ਵਿੱਚ ਪੰਜਾਬ ਦੀਆਂ ਕਈ ਕੌੜੀਆਂ ਯਾਦਾਂ ਦੇ ਨਾਲ ਸੰਬੰਧਿਤ ਜਿਹੜੀ ਗੱਲਬਾਤ ਜਾਂ ਗੀਤ ਸੰਗੀਤ ਜਿਹੜਾ ਹੈ ਉਹ ਪੇਸ਼ ਕੀਤਾ ਗਿਆ। ਕਿਉਂ ਨਾ ਇੱਕ ਹੋਰ ਯਾਦ ਤੁਹਾਡੇ ਨਾਲ ਸਾਂਝੀ ਕਰੀਏ। ਆਪਣੇ ਇਤਿਹਾਸ ਦੇ ਵਿੱਚ ਦੇਖੀਏ ਤਾਂ ਚਿੱਠੀਆਂ ਦੀ ਅਹਿਮ ਜਗ੍ਹਾ ਰਹੀ ਹੈ। ਚਿੱਠੀਆਂ ਦਾ ਜ਼ਿਕਰ ਅੱਜ ਵੀ ਹੁੰਦਾ ਹੈ। ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ, ਡਿਜੀਟਲ ਮੀਡੀਆ ਆ ਗਿਆ ਹੈ। ਚਿੱਠੀਆਂ ਦਾ ਯੁੱਗ ਖਤਮ ਹੋ ਚੁੱਕਾ ਹੈ। ਚਿੱਠੀਆਂ ਦਾ ਇੱਕ ਆਪਣਾ ਹੀ ਸਮਾਂ ਸੀ, ਉਹਨਾਂ ਦੇ ਵਿੱਚ ਆਪਣਾ ਹੀ ਪ੍ਰਭਾਵ ਹੁੰਦਾ ਸੀ, ਫੀਲਿੰਗ ਹੁੰਦੀ ਸੀ ਔਰ ਜਜ਼ਬਾਤ ਇਸ ਦੇ ਵਿੱਚ ਜਿਸ ਤਰ੍ਹਾਂ ਉਜਾਗਰ ਹੁੰਦੇ ਸਨ। ਕਈਆਂ ਨੇ ਅੱਜ ਵੀ ਚਿੱਠੀਆਂ ਸਾਂਭੀਆਂ ਹੋਈਆਂ ਹਨ। ਉਹਨਾਂ ਨੂੰ ਪੜ੍ਹ ਕੇ ਉਹਨਾਂ ਨੂੰ ਕਿੰਨਾ ਸਕੂਨ ਮਿਲਦਾ ਹੈ, ਉਸ ਦੌਰ ਦੇ ਵਿੱਚ ਅਗਲੇ ਗੁਆਚ ਜਾਂਦੇ ਹਨ। ਇਹਨਾਂ ਚਿੱਠੀਆਂ ਦਾ ਜ਼ਿਕਰ ਇੱਕ ਦਿਨ ਰੈੱਡ FM ਤੇ ਰੋਸ਼ਨੀ ਪ੍ਰੋਗਰਾਮ ਦੇ ਵਿੱਚ ਹੋਇਆ। ਜਦੋਂ ਗੱਲਬਾਤ ਚੱਲ ਰਹੀ ਸੀ ਤਾਂ ਮੈਨੂੰ ਵੀ ਫਿਰ ਇਤਿਹਾਸਿਕ ਚਿੱਠੀਆਂ ਦੀ ਇੱਕ ਯਾਦ ਆ ਗਈ, ਜਿਹੜੀਆਂ ਕਿ ਮੇਰੇ ਪਾਸ ਪਈਆਂ ਹਨ। ਉਹਨਾਂ ਨੂੰ ਪ੍ਰੋਗਰਾਮ ਦੇ ਵਿੱਚ ਸ਼ਾਮਲ ਕੀਤਾ ਗਿਆ। ਚਲੋ ਜਿਹੜੀਆਂ ਚਿੱਠੀਆਂ ਮੈਂ ਜਾਂ ਤੁਸੀਂ ਲਿਖੀਆਂ, ਸ਼ਾਇਦ ਅਸੀਂ ਇਹ ਗੱਲਾਂ ਲਿਖੀਆਂ ਨਹੀਂ, ਪਰ ਜਿਹੜੀਆਂ ਚਿੱਠੀਆਂ ਅਸੀਂ ਪੜ੍ਹੀਆਂ ਨੇ, ਕਿਤਾਬਾਂ ਦੇ ਵਿੱਚ ਪੜ੍ਹੀਆਂ, ਉਹਨਾਂ ਚਿੱਠੀਆਂ ਦਾ ਜ਼ਿਕਰ ਪੜ੍ਹਿਆ, ਉਹਨਾਂ 'ਚ ਇਹ ਗੱਲਾਂ ਜ਼ਰੂਰ ਪੜ੍ਹੀਆਂ ਹੋਈਆਂ। ਪੁਰਾਣੀਆਂ ਕਈ ਚਿੱਠੀਆਂ ਦੇ ਸੰਗ੍ਰਹਿ ਛਪੇ ਹੋਏ ਆ ਜੀ। ਭਗਤ ਸਿੰਘ ਦੀਆਂ ਚਿੱਠੀਆਂ ਦਾ ਸੰਗ੍ਰਹਿ ਹੈਗਾ, ਹੋਰ ਬਥੇਰੇ ਸਾਹਿਤਕਾਰਾਂ ਦੀਆਂ ਚਿੱਠੀਆਂ ਦਾ। ਤੇ ਨਵੀਂ ਜਨਰੇਸ਼ਨ ਨੂੰ ਮੇਰੇ ਖਿਆਲ ਜੇ ਉਹ ਕਿਤਾਬਾਂ ਲੱਭਣ ਲਾਇਬ੍ਰੇਰੀਆਂ ਦੇ ਵਿੱਚੋਂ ਪੜ੍ਹਨ ਤਾਂ ਉਹਨਾਂ ਨੂੰ ਸ਼ਾਇਦ ਉਸ ਅਹਿਸਾਸ ਦੇ ਵਿੱਚੋਂ ਦੀ ਲੰਘਣ ਦਾ ਮੌਕਾ ਮਿਲੇ। ਬਲਜਿੰਦਰ ਸਿੰਘ ਅਟਵਾਲ ਜੀ ਵੀ ਸ਼ਾਮਲ ਹੋਏ ਨੇ। ਤੁਸੀਂ ਨਾ ਕੁਝ ਚਿੱਠੀਆਂ ਲੈ ਕੇ ਵੀ ਆਏ ਹੋ। ਬਿਲਕੁਲ ਜੀ, ਇਹ ਆਪਣੀਆਂ ਉੱਥੇ ਦੀਆਂ ਇੰਡੀਆ ਦੀਆਂ ਚਿੱਠੀਆਂ ਹੈਗੀਆਂ ਜੀ। ਆ ਸਨ 65 ਦੀਆਂ ਚਿੱਠੀਆਂ ਤੇ ਆ ਪੋਸਟ ਕਾਰਡ ਇਸ ਤਰ੍ਹਾਂ ਦੇ ਹੁੰਦੇ ਸੀ। ਕੈਮਰੇ ਤੇ ਸ਼ਾਇਦ ਸਾਡੇ ਸੁਣਨ ਵਾਲੇ ਦੇਖ ਸਕਦੇ ਹੋਣ। ਤੇ ਆ ਦੂਸਰੇ ਪਾਸੇ ਇਹ ਖੁੱਲਾ ਹੁੰਦਾ ਸੀ ਪੋਸਟ ਕਾਰਡ ਹਾਰਡ ਪੇਪਰ ਦੇ ਉੱਤੇ। ਤੇ ਇੱਕ ਹੁੰਦਾ ਸੀ ਲਿਫਾਫਾ ਜਿਹਨੂੰ ਕਹਿੰਦੇ ਹੁੰਦੇ ਸੀ, ਇਹ ਬੰਦ ਚਿੱਠੀ ਹੁੰਦੀ ਸੀ। ਸੋ ਇਹਦੇ ਵਿੱਚ ਜਿਹੜਾ ਆ ਚਿੱਠੀ ਦੇ ਵਿੱਚ ਸਾਰਾ ਮੈਟਰ ਲਿਖਿਆ ਹੁੰਦਾ ਸੀ ਤੇ ਇਹ ਫਿਰ ਬੰਦ ਹੋ ਜਾਂਦਾ ਸੀ ਤੇ ਮਤਲਬ ਚਿੱਠੀ ਕੋਈ ਦੂਸਰਾ ਖੋਲ੍ਹੇ ਤੋਂ ਬਿਨਾਂ ਪੜ੍ਹ ਨਹੀਂ ਸੀ ਸਕਦਾ। ਇਹ ਜਿਹੜੀਆਂ ਚਿੱਠੀਆਂ ਮੈਂ ਫੋਟੋ ਕਾਪੀਆਂ ਦਿਖਾ ਰਿਹਾ, ਇਹ ਇਤਿਹਾਸਿਕ ਚਿੱਠੀਆਂ ਨੇ। ਇਹ ਸਨ 65 ਦੀਆਂ ਸਾਡੇ ਪੰਜਾਬ ਦੇ ਬਹੁਤ ਹੀ ਨਾਮਵਰ ਅਤੇ ਲੈਜੈਂਡ ਜਿਹੜੇ ਰਾਈਟਰ ਹੋਏ ਆ, ਨੰਦ ਲਾਲ ਨੂਰਪੁਰੀ ਜੀ। ਸੋ ਉਹਨਾਂ ਦੀਆਂ ਚਿੱਠੀਆਂ ਆਖਰੀ ਦਿਨਾਂ ਦੀਆਂ। ਸਾਰਿਆਂ ਨੂੰ ਪਤਾ ਸਾਡੇ ਵੇਖਣ ਸੁਣਨ ਵਾਲਿਆਂ ਨੂੰ ਕਿ ਬੜਾ ਦੁਖਾਂਤ ਹੋਇਆ ਸੀ। ਗਰੀਬੀ ਦੇ ਵਿੱਚ ਰਹੇ, ਬਹੁਤ ਇਮਾਨਦਾਰ ਆਫੀਸਰ ਸੀ ਪੁਲਿਸ ਦੇ ਵਿੱਚ, ਪਰ ਜਿਹੜਾ ਸੀ ਉਸ ਸਮੇਂ ਦੇ ਸਿਸਟਮ ਦੇ ਨਾਲ ਨਹੀਂ ਲੜ ਸਕੇ, ਰਿਸ਼ਵਤ ਨਹੀਂ ਸੀ ਲੈਂਦੇ, ਆਪਣੀ ਸਰਵਿਸ ਛੱਡ ਕੇ ਆ ਗਏ ਸੀ। ਉਹਨਾਂ ਦੇ ਗੀਤ ਦੇਖੋ, ਸੁਰਿੰਦਰ ਕੌਰ, ਪ੍ਰਕਾਸ਼ ਕੌਰ, ਉਹਨਾਂ ਦੇ ਚੁੰਮ ਚੁੰਮ ਰੱਖੋ ਨੀ ਕਲਗੀ ਜੁਝਾਰ ਦੀ, ਤੇ ਹੋਰ ਲੋਕ ਗੀਤ ਬਣ ਗਏ ਉਹ। ਪਰ ਕਿਸੇ ਨੇ ਬਾਤ ਨਹੀਂ ਜੀ ਪੁੱਛੀ। ਦਵਾ ਦੇ ਵਾਸਤੇ ਪੈਸਾ ਨਹੀਂ ਸੀ ਹੁੰਦਾ ਤੇ ਉਹਨਾਂ ਦੇ ਪਾਸ ਜਿਹੜਾ ਆ ਖਾਣੇ ਦੇ ਵਾਸਤੇ, ਪਰਿਵਾਰ ਦੇ ਵਾਸਤੇ ਆਟਾ ਵੀ ਨਹੀਂ ਸੀ ਹੁੰਦਾ। ਜਦੋਂ ਕੋਈ ਸਨਮਾਨ ਦੇਣ ਦੇ ਵਾਸਤੇ ਕੋਈ ਤਖਤੀ ਲੈ ਆਉਂਦਾ ਸੀ, ਜਾਂ ਫਿਰ ਇੱਕ ਵਾਰੀ ਕੋਈ ਆਇਆ ਉਹ ਕੇਲੇ ਲੈ ਆਇਆ, ਲਿਫਾਫੇ ਦੇ ਵਿੱਚ ਕੇਲੇ ਲੈ ਕੇ ਆਇਆ, ਤਾਂ ਫਿਰ ਉਹਨਾਂ ਨੇ ਉਹਦੇ ਉੱਤੇ ਮਤਲਬ ਇੱਕ ਕਿਸਮ ਦਾ ਕਮੈਂਟ ਹੀ ਕੀਤਾ ਇਨਡਾਇਰੈਕਟਲੀ। ਆਪਣੀ ਵਾਈਫ ਨੂੰ ਕਹਿੰਦਾ, ਲੈ ਭਗਵਾਨ ਨੇ ਇਹਦੀਆਂ ਰੋਟੀਆਂ ਬਣਾ ਦੇ, ਟੱਬਰ ਨੂੰ ਖਾ ਤਾਂ ਲਵਾਂਗੇ। ਸੋ ਇਸ ਤਰ੍ਹਾਂ ਦੀ ਹਾਲ ਸੀ। ਦਵਾਈ ਲਈ ਪੈਸੇ ਨਹੀਂ ਸੀ ਹੁੰਦੇ ਤੇ ਉਹਨਾਂ ਦੇ ਬਹੁਤ ਅਜ਼ੀਜ਼ ਸੀਗੇ ਜੀ ਇਹ ਸ਼੍ਰੀ ਬਲਬੀਰ ਸਕੰਦ ਜੀ। ਤੇ ਉਹ ਇੱਥੇ ਵੀ ਆਏ ਸੀ ਮੇਰੇ ਪਾਸ ਰਹੇ ਤੇ ਉਹ ਆਪਣੇ ਇਹ ਪੋਸਟ ਕਾਰਡ ਤੇ ਚਿੱਠੀਆਂ ਉਹ ਆਪਣੇ ਕੋਲ ਲੈ ਕੇ ਆਏ ਸੀ, ਜਿਹੜੇ ਨੰਦ ਲਾਲ ਨੂਰਪੁਰੀ ਉਹਨਾਂ ਨੂੰ ਲਿਖੀਆਂ ਸੀ। ਤੇ ਉਹਨਾਂ ਦੀਆਂ ਮੈਂ ਫੋਟੋ ਕਾਪੀਆਂ ਕਰ ਲਈਆਂ ਸੀ। ਦੋ ਲਾਈਨਾਂ ਮਿਸਟਰ ਟਵਾਲ ਜੀ ਕੋਈ ਤੁਸੀਂ ਪੜ੍ਹ ਕੇ ਸੁਣਾ ਸਕੋ। ਇਹਦੇ ਵਿੱਚੋਂ ਹਨਾ ਜੇ ਮੈਂ ਕਹਾਂ ਕਿ ਬਲਵੀਰ ਮੈਨੂੰ ਐਮਰਜੈਂਸੀ ਦਾ ਪਤਾ, ਉਹਨਾਂ ਦਿਨਾਂ 'ਚ ਐਮਰਜੈਂਸੀ ਲੱਗੀ ਹੋਈ ਸੀ, ਫਿਰ ਵੀ ਕੀ ਕਰਾਂ, ਆਪ ਇੱਕ ਵਾਰੀ ਜ਼ਰੂਰ ਮਿਲ ਜਾਓ, ਇਹ ਚੰਦ ਦਿਨ ਦੀ ਖੇਡ ਹੈ, ਮੁੱਕ ਜਾਵੇਗੀ, ਸ਼ਨੀਵਾਰ ਜਾਂ ਐਤਵਾਰ ਜ਼ਰੂਰ ਵਕਤ ਕੱਢੋ, ਆਪ ਦਾ ਨੰਦ ਲਾਲ ਨੂਰਪੁਰੀ। ਸੋ ਇਹ ਚਿੱਠੀ ਦੂਸਰੇ ਪਾਸੇ ਵੀ ਹੈ, ਪਰ ਇੱਕ ਨਿਸ਼ਾਨੀਆਂ ਜੀ, ਹਿਸਟਰੀ ਹੈ, ਇਹ ਸਾਡੇ ਪਾਸ ਸਰਮਾਇਆ ਹੈ ਜੀ। ਥੈਂਕ ਯੂ ਮਿਸਟਰ ਅਟਵਾਲ, ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਤੇ ਜਿਹੜੀਆਂ ਚਿੱਠੀਆਂ ਤੁਸੀਂ ਲੈ ਕੇ ਆਏ ਹੋ ਸਾਡੇ ਜਿਹੜੇ ਲਿਸਨਰਸ ਕਾਲਰਸ ਹੈਗੇ ਉਹ ਦੇਖ ਵੀ ਸਕਣਗੇ ਕਿ ਹਾਲਾਂਕਿ ਇਹ ਫੋਟੋ ਕਾਪੀਜ਼ ਨੇ, ਪਰ ਫਿਰ ਵੀ ਉਹ ਅਹਿਸਾਸ ਸ਼ਾਇਦ ਜ਼ਰੂਰ ਤਾਜ਼ਾ ਹੋ ਸਕਦੇ ਨੇ। ਇਹ ਉਹਨਾਂ ਦੀ ਹੱਥਾਂ ਦੀ ਲਿਖਤ ਹੈ ਜੀ, ਤੇ ਇਹਦਾ ਤਾਂ ਮੁੱਲ ਹੀ ਕੋਈ ਨਹੀਂ। ਮੁੱਲ ਕੋਈ ਨਹੀਂ। ਇਹ ਸੀ ਅੱਜ ਦਾ ਦੇਸ਼ ਪ੍ਰਦੇਸ਼ ਪ੍ਰੋਗਰਾਮ। ਉਮੀਦ ਕਰਦਾ ਹਾਂ ਸਾਡਾ ਅੱਜ ਦਾ ਪ੍ਰੋਗਰਾਮ, ਸਾਡੀ ਅੱਜ ਦੀ ਕੋਸ਼ਿਸ਼ ਵੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪ੍ਰੋਗਰਾਮ ਚੰਗਾ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪ੍ਰੋਗਰਾਮ ਦੇਸ਼ ਪ੍ਰਦੇਸ਼ ਜਿਹੜੇ ਹਨ, ਦਸੰਬਰ ਦੇ ਵਿੱਚ ਕੋਸ਼ਿਸ਼ ਕੀਤੀ ਜਾਂਦੀ ਹੈ ਸਪੈਸ਼ਲ ਪ੍ਰੋਗਰਾਮ ਤਿਆਰ ਕੀਤੇ ਜਾਣ। ਅਗਲੇ 2 ਪ੍ਰੋਗਰਾਮ ਜਿਹੜੇ ਹਨ ਇਸ ਸਾਲ ਦੇ ਆਖਰੀ ਪ੍ਰੋਗਰਾਮ ਹੋਣਗੇ। ਅਗਲੇ ਹਫ਼ਤੇ ਦਾ ਪ੍ਰੋਗਰਾਮ ਸ਼ਹਾਦਤਾਂ ਨੂੰ ਸਮਰਪਿਤ ਹੋਵੇਗਾ, ਦਸਮ ਪਿਤਾ ਦੇ ਪਰਿਵਾਰ ਦੀਆਂ ਸ਼ਹੀਦੀਆਂ, ਪਰਿਵਾਰ ਵਿਛੋੜਾ ਔਰ
ਉਸ ਤੋਂ ਅਗਲੇ ਹਫਤੇ ਦਾ ਜਿਹੜਾ ਪ੍ਰੋਗਰਾਮ ਹੈ ਇਸ ਸਾਲ ਦਾ ਆਖਰੀ ਪ੍ਰੋਗਰਾਮ ਹੋਵੇਗਾ। ਨਵੇਂ ਸਾਲ ਤੇ ਵਿਸ਼ੇਸ਼ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਜਾਵੇਗਾ। ਸੋ ਅਗਲੇ ਹਫਤੇ ਦਾ ਪ੍ਰੋਗਰਾਮ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਖਾਸ ਤੌਰ ਤੇ ਸਮਰਪਿਤ ਹੋਵੇਗਾ। ਉਦੋਂ ਤੱਕ ਬਲਜਿੰਦਰ ਸਿੰਘ ਅਟਵਾਲ ਨੂੰ ਇੱਥੇ ਹੀ ਇਜਾਜ਼ਤ ਦਿਓ। ਸਤਿ ਸ੍ਰੀ ਅਕਾਲ। ਤੇਰੀ ਰੀਸ ਕਰੂਗਾ ਕਿਹੜਾ, ਕਿੱਥੋਂ ਲਿਆਊ ਐਡਾ ਸੇਰਾ, ਦੋ ਮੈਦਾਨੇ ਜੱਗ ਵਿੱਚ ਤੇ ਦੋ ਨੀਹਾਂ ਵਿੱਚ ਖਿਲਾਰ ਗਿਆ। ਉਹ ਪੁੱਤ ਦੀ ਸੌਂ ਖਾਣੀ ਵੀ ਔਖੀ, ਪਰ ਤੂੰ ਚਾਲੀ ਵਾਰ ਗਿਆ, ਪੁੱਤਰ ਚਾਲੀ ਵਾਰ ਗਿਆ, ਆ ਪੁੱਤਰ ਸਾਰੀ ਵਾਰ। ਬਹੁਤ ਬਹੁਤ ਧੰਨਵਾਦ। ਥੈਂਕ ਯੂ। ਗੁੱਡ ਨਾਈਟ ਐਂਡ ਗॉड ਬlesਸ ਯੂ। ਬੋਲੇ ਸੋਨਿਹਾ। ਸਤਿ ਸ੍ਰੀ